वो तो देखो पीदा खाओ तो बोतल पियो तो सीधे डॉक्टर को खा सकते जनाब। बिस्मिल्लाह। पापा जूस जोन्स पापा जोन्स जोल ऐ किसी अंग्रेज का नाम है इंग्लिश पापा पापा जोन्स पापा जोन्स नहीं ये तो नाम ही मैं पहली दफा सुने जनाब। नहीं ये पापा तो नहीं अजी खादा ये नाम ही अजीब ही है बस दिखाओ देखने की चीज है जनाब। पापा जोन्स नहीं वो तो नहीं खाता पापे खाते हुए ने पिज्जे का नाम भी पापा रखते ने और कोई काम नहीं रहा ना कोई पिछे खान पीन दी चीज़ों के उत्ते भी माँ प्यो का नाम रख दिते तो देखते हैं खा के जी पिज्जा तो एक बार खाधा है लेकिन यह पापा जो होंगे अमेरिका का पिज्जा वो लोग ही खाते ने देखते हैं उन्होंने। अच्छा जी तीन चार आइटम ने एक है जी पापा पापा जोन्स पापा जोन्स एक है मैं कह जनाब ठीक है और एक ही चीज है जनाब एंड नाल सॉस होती है बारबेक्यू सॉस है। अच्छा जी और ए जनाब ए है की जी रैंच सॉस ठीक है ए कादा छप है जनाब पैकिंग वाला ए केचप वगैरह है केचप वगैरह है ठीक है पिज्जे की पैकिंग है कोई सूट हैगा पीछे दे वालिया ए तो गरम है तल्लो लो जनाब है डब्बा जहा ले आ गया मेरे को रखता उतों निकिया निकिया कौलियाँ रखतियाँ है देखो ये शैम्पू दियाँ पुड़िया ने नहीं तो कुछ हो रही चटनी लगता है यह बोतल है यह तुम भी देखो यह है जे ए लिखे है कुछ उत्ते पापा जेड़ा ना जी साढ़े इतने अब्बे नूं भी पापा ही कहते ने बाकी रस नी पापा अबे नी पापा हूँ सुबह सुबह उठ के बंदा कवे अम्मी है पापा तो नहीं मैं चाह नाल खाना है पापे री उंज घरों निकल जा देखो मेरी औलाद मनु खान लगी अरे इन्ना कुछ जो तुसी मेरे अगे रखता है ए मैं खाना है कि मैं बेचना है। पैकिंग तो जरा बड़ी खूबसूरत बनी हुई है हम देखो अंदर की हिसाब है एक ऐसा पिज्जा इधर लगता कोई गड्डिया नु लाने वाली ग्रीस नहीं होंगी सानू की खवा रहे हो कोई भलवान भी है ना जॉन सीना मन लगता वह आबा ही है मेरे इलाके सर देसी ना यही मकई की रोटी होती है कुछ चटनी लग रही क्रीम श्रीम की बनी हुई है यार देख लेना कोई पेट ना खराब हो जाए ऐ भी तो पी ने सर चटनियाँ कैचअप अच्छा टमाटर की कैचअप ए खानी है क्या खानी है इन हूँ पालना पेगा की करा कि खुलेगा पिज्जा वाह की अजीब ही मजाक करते ने साडे नाल देखो जी ए कुलचा नहीं होंदा जी ऐ लगता जिस तरह मिक्स सब्जियां कुलचे के उत्ते ला के फ्राई करके तो कट के लै आता है देखो उत्ते पता नहीं की कीचड़ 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 मीचड़ किया ये जनाब किस चीज़ का बनया जनाब एला सब्जियां पाइया ने चिकन बिच है तो पहले भी तुसी मैं दसिया चीज हैगी प्याज भी बिच नजर आ रहा
ਇਹ ਤਾਂ ਬੇਸਣ ਵਾਲੀ ਰੋਟੀ ਤੰਦੂਰ 'ਚ ਲਾ ਕੇ ਨਾ ਉਸ ਤਰ੍ਹਾਂ ਦੀ ਲੱਗ ਰਹੀ ਹੈ, ਇਹਦਾ ਨਾਂ ਰੱਖ ਦਿੱਤਾ ਪਾਪਾ ਜੌਨ। ਮੰਦੇ ਨਾਂ ਨਹੀਂ ਲੱਗਦਾ ਜੀ ਬੇਸਣ ਵਾਲਾ। ਇਹ ਦੇਖੋ ਇਹ ਨਾਲ ਹਰੀ ਮੇਰੇ 'ਚ, ਇਹ ਵਿਚਾਰੀ ਨੂੰ ਐਵੇਂ ਸਦਾ ਦਿੱਤੀ ਹੀ ਹੈ। ਇਹ ਤੁਸੀਂ ਹਰੀ ਮੇਰੇ 'ਚ ਖਾਓਗੇ? ਨਹੀਂ, ਚਲੋ ਮੈਂ ਚੈੱਕ ਕਰਕੇ ਦੇਖਣਾ ਹੁੰਦੀ ਕਿਹੋ ਜਿਹੀ ਹੈ। ਵੈਸੇ ਆਪਸ ਦੀ ਗੱਲ ਹੈ, ਬੜੀ ਮਜ਼ੇਦਾਰ ਹੈਗੀ ਜੀ। ਮਾਸ਼ਾਅੱਲਾ ਮਾਸ਼ਾਅੱਲਾ। ਭੈਣਾਂ ਬੇਸਣ ਦਾ ਨਾਂ ਨਾ ਕਹੇ, ਇਹ ਤਾਂ ਬੇਸਣ ਦਾ ਨਾਂ ਲੱਗਣ ਡਿਆ ਮੈਨੂੰ। ਪਕੌੜੇ ਲਾ ਕੇ ਨਾ ਅਸੀਂ ਕਹਿੰਦੇ ਯਾਰ ਇੱਕ ਨਾਨ ਤਲ ਦਈ, ਕੜਾਹੀ ਵਾਲੇ ਨੂੰ ਪਕੌੜੇ ਸਮੋਸੇ ਲਾਉਂਦਾ ਜਿਹੜਾ, ਇਹ ਕਹਿੰਦੇ ਨਾਨ ਹੈਗਾ, ਕਹਿੰਦਾ ਹੈਗਾ ਯਾਰ, ਅਸੀਂ ਕਹਿੰਦੇ ਯਾਰ ਪਕੌੜੇ ਲਾ ਕੇ ਇਹਨਾਂ ਨੂੰ ਫਿਰ ਨਾਨ ਤਲ ਦੇ, ਅਤੇ ਉਹੋ ਜਿਹਾ ਲੱਗਣ ਡਿਆ। ਅਤੇ ਹੁਣ ਇੰਗਲਿਸ਼ 'ਚ ਪਤਾ ਨਹੀਂ ਕੀ ਉੱਥੇ ਚਿੱਟਾ ਚਿੱਟਾ ਇਹੀ ਕਰਕੇ ਪਾਇਆ ਉਹਨਾਂ ਨੇ, ਅਸਾਈਨ ਕੀਤੇ ਨੇ ਕਿਸੇ ਨੇ। ਹਾਂਜੀ ਵਾ, ਚਲੋ ਟਰਾਈ ਕਰਦੇ। ਤਾਂ ਅੱਜ ਪਹਿਲਾਂ ਮੈਂ ਦੇਖ ਲਈ ਕੀ ਹੈ। ਤਾਂ ਜੀ ਵੀ ਕੋਈ ਚਟਣੀ ਹੈਗੀ ਲਓ ਜੀ। ਹੁਣ ਆਪਾਂ ਆਪੇ ਰਹਿੰਦੀਆਂ, ਮੈਂ ਲੱਤਾਂ ਬਾਹਾਂ ਲਹਿਦਾ ਲਹਿਦਾ ਕਰਦੀ ਹਾਂ। ਲਓ ਇਹ ਦੇਖੋ ਜੀ, ਇਹ ਪਾਪੇਰਾਂ ਨੂੰ ਤੋੜਿਆ। ਠਹਿਰ ਜੋ ਯਾਰ, ਇਹ ਕੀ ਚੀਜ਼ ਹੈ ਜੀ? ਦੇਖੋ ਜੀ, ਉਹ ਬੂਟਾਂ 'ਤੇ ਲਾਉਣ ਵਾਲੀ ਪਾਲਿਸ਼ ਨਹੀਂ ਹੁੰਦੀ, ਮੰਦੇ ਹੋਏ ਲੱਗਦੇ। ਇਹ ਨਾਂ ਦੇ ਉੱਤੇ ਬੂਟੀਆਂ ਲਾ ਦਿੱਤੀਆਂ ਅਤੇ ਉਹਨੂੰ ਪੀਜ਼ਾ ਦਾ ਨਾਂ ਦੇ ਦਿੱਤਾ ਯਾਰ। ਖਾ ਕੇ ਦੇਖਦੇ ਕਿਹੋ ਜਿਹਾ, ਪਰ ਮੇਰੇ ਦੰਦ ਨਹੀਂ ਹੈਗੇ, ਮੈਨੂੰ ਹੱਥ ਨਾਲ ਤੋੜ ਕੇ ਖਾਣਾ ਪੈਣਾ। ਖਾ ਸਕਦੇ ਹਾਂ ਜਨਾਬ? ਬਿਸਮਿਲ੍ਲਾਹ। ਇਹ ਤਾਂ ਸਾਲਾਂ ਵਾਲੀ ਰੋਟੀ ਖਾ ਰਹੇ ਜਨਾਬ, ਤੁਸੀਂ ਪੀਜ਼ਾ ਬਣਾ ਦਿੱਤੇ ਪਾਪਾ ਜੋ ਹਾਲ ਕਰਤੀ। ਬਿਸਮਿਲ੍ਲਾਹ। ਹਾਏ ਹਾਏ ਹਾਏ, ਕਿਆ ਬਾਤ, ਸੁਬਹਾਨ ਅੱਲਾਹ। ਲਓ ਜੀ ਇਹਦੇ ਨਾਲ ਨਾ ਤੁਸੀਂ ਜਦੋਂ ਪੀਜ਼ਾ ਖਾਣਾ ਨਾ, ਤਾਂ ਕੋਸ਼ਿਸ਼ ਕਰਨਾ ਉਸ ਤੋਂ ਬਾਅਦ ਦੁੱਧ ਵੀ ਪੀਓ, ਪਰ ਫੌਰੀ ਨਹੀਂ, ਕੋਈ 2 ਘੰਟਿਆਂ ਬਾਅਦ ਨੀਮ ਗਰਮ ਦੁੱਧ। ਇਹ ਦੇਖੋ ਇਹ ਚਟਨੀ ਲਾਈ ਇਹ ਪਾਪੇ ਰਾਂ ਨੂੰ। ਇਹਦੇ ਨਾਲ ਕੋਈ ਟੇਸਟ ਤਾਂ ਵਧਿਆ, ਪਤਾ ਚੱਲਿਆ ਕਿ ਮੈਂ ਕੁਛ ਖਾ ਰਿਹਾ। ਤੇ ਬਿਲਕੁਲ ਹੀ ਫਿੱਕਾ ਔਰ ਹਲਕਾ ਜਿਹਾ ਮਿਰਚੇ ਮਿਰਚਾਂ ਵਿੱਚ ਪਾਈਆਂ ਨੇ। ਇਹਨੂੰ ਹੀ ਚੱਕ ਜੀ, ਕਿਹਾ ਕੀ ਹੈਗਾ ਵਿੱਚ? ਓ ਜੀ ਓਏ, ਇਹ ਤਾਂ ਜਨਾਬ ਬਲੈਕ ਲਿਕੁਇਡ ਜਿਹਾ ਨਜ਼ਰ ਆ ਗਿਆ, ਕਿ ਪਤਾ ਨਹੀਂ ਕਿਸ ਚੀਜ਼ ਦਾ ਬਣਿਆ ਜਨਾਬ। ਹੈ ਹਾਂ, ਇਹ ਤਾਂ ਮੱਖਣ ਲੱਗਦਾ। ਬਿਲਕੁਲ ਬਲੈਕ, ਜਿਵੇਂ ਕਾਲਾ ਮੋ ਬਲੈਕ ਹੁੰਦਾ। ਮੈਨੂੰ ਇੰਝ ਲੱਗਦਾ ਕਿ ਜਿਵੇਂ ਸਾਰੇ ਅੰਗਰੇਜ਼ ਜਿਹੜੇ ਨੇ ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ, ਇਹ ਨਮਕ ਨਹੀਂ ਖਾਂਦੇ, ਇਹ ਤਾਂ ਚੱਕ ਵੱਢਣ ਦੇ ਜਿਸਮ 'ਚ ਜ਼ਹਿਰ ਹੋ ਜਾਂਦਾ, ਇਹਨਾਂ ਨੂੰ ਨਮਕ ਖਾਣਾ ਚਾਹੀਦਾ। ਹਾਂਜੀ, ਪੀਜ਼ਾ ਅੱਛਾ ਹੈਗਾ, ਠੀਕ ਹੈਗਾ, ਬਿਲਕੁਲ ਨਿਹਾਇਤ ਹੀ ਅੱਛਾ ਹੈਗਾ, ਵੈਰੀ ਗੁੱਡ ਹੈਗਾ। ਲੇਕਿਨ ਇਹੋ ਜਿਹੀਆਂ ਚੀਜ਼ਾਂ ਜਾਂ ਅਸੀਂ ਤਾਂ ਕਦੇ ਕਦੇ ਉਹ ਵੀ ਤੁਹਾਡੇ ਨਾਲ ਖਾ, ਮਤਲਬ ਇਹ ਚੀਜ਼ਾਂ ਅਸੀਂ ਤਾਂ ਬਾਈ ਖਾਂਦੇ ਨਹੀਂ ਹੈਗੇ, ਇਹ ਸਾਰੇ ਹੀ ਚੀਜ਼ਾਂ ਦਾ ਜੀ ਸਵਾਦ ਵੀ ਨਹੀਂ ਆਉਂਦਾ। ਅਸੀਂ ਦੇਸੀ ਲੋਕ ਹਾਂ, ਉਹੀ ਤਾਂ 3-4 ਨਾਮ ਸੁਣਨੇ ਹੁੰਦੇ ਜਨਾਬ।
ਇੱਥੇ ਲੱਗਦਾ ਕੋਕੋ ਕੋਲਾ ਦੀ ਚਟਨੀ ਪਾਈ ਵਿੱਚ, ਕੋਕਾ ਨੇ ਬਣਾਈ ਹੈ। ਅਜੀਬ ਜਿਹਾ ਜ਼ਾਇਕਾ ਲੱਗਦਾ। ਮਨ ਤਾਂ ਇਹ ਸਮਝ ਨਹੀਂ ਲੱਗਦੀ ਜੀ, ਇਹ ਤੁਸੀਂ ਲੋਕ ਕਿਸ ਤਰ੍ਹਾਂ ਖਾ ਲੈਂਦੇ ਹੋ ਆਪਣੇ ਆਪਣੇ ਮੁਲਕਾਂ 'ਚ। ਇਹ ਤਾਂ ਮੇਰਾ ਖਿਆਲ ਹੈ ਕਿ ਅੰਦਰੋਂ ਘੱਟ ਹੀ ਨਿਕਲਦਾ ਹੋਏਗਾ, ਜਿੱਥੇ ਵੀ ਜਾਂਦਾ ਹੋਏਗਾ ਜਗੜ ਬੰਜੂ ਘੜੇਮ ਬਾਹਰ। ਇਸ ਲਈ ਤੁਹਾਨੂੰ ਕਿਹਾ ਨਾਲ ਦੁੱਧ ਜ਼ਰੂਰ ਪੀਣਾ ਅਤੇ ਸਾਰਾ ਮੈਦਾ। ਇਹ ਨਾਨ ਦਾ ਭਰਾ ਜੇ ਪਾਪਾ ਜੀ, ਸਾਨੂੰ ਤਾਂ ਨਾਨ ਹੀ ਠੀਕ ਲੱਗਦਾ ਜਨਾਬ। ਇਹ ਤਾਂ ਪੀਜ਼ਾ ਵੀ ਠੀਕ ਹੈਗਾ ਆਪਣੀ ਜਗ੍ਹਾ 'ਤੇ, ਕਿਉਂਕਿ ਐਜ ਆ ਵਾਹ ਵਾਹ ਮਿਰਚ ਮਸਾਲੇ ਲਾਏ ਹੋਏ ਨੇ ਇਹਦੇ 'ਤੇ। ਬਹੁਤ ਅੱਛਾ ਬਣਿਆ ਜਨਾਬ, ਇਹ ਬਹੁਤ ਅੱਛਾ ਜ਼ਾਇਕਾ ਹੈਗਾ ਇਹਦਾ। ਇਹਦੇ ਨਾਲੋਂ ਬਹੁਤਾ ਮਜ਼ਾ ਤਾਂ ਮੈਨੂੰ ਹਰੀ ਮੇਰੇ ਜੀ ਚਾਹ ਰਿਹਾ ਜੀ। ਇਹਦੇ ਨਾਲ ਬੰਦਾ ਢਿੱਡ ਤਾਂ ਭਰ ਸਕਦਾ ਲੇਕਿਨ ਸਿਹਤ ਨਹੀਂ ਬਣ ਸਕਦੀ। ਉੱਤੋਂ ਦੇਖੋ ਪੀਜ਼ਾ ਖਾਓ, ਉੱਤੋਂ ਬੋਤਲ ਪੀਓ ਅਤੇ ਸਿੱਧੇ ਡਾਕਟਰ ਕੋਲ, ਠੀਕ ਹੈ ਨਾ ਜੀ? ਖੰਘ ਤਾਂ ਲੱਗਣੀ ਲੱਗਣੀ ਤੁਹਾਨੂੰ, ਅਤੇ ਜੇ ਖੰਘ ਵੈਸੇ ਲੱਗ ਜਾਵੇ ਤਾਂ ਤੁਸੀਂ ਭਲਾਈ ਕਰਨਾ, ਇਹ ਲਈ ਮਿਰਚ ਜ਼ਰੂਰ ਖਾਣੀ ਤੁਸੀਂ, ਤੋਂ ਲੱਭ ਜਾਂਦੀਆਂ ਤੁਹਾਡੇ ਮੁਲਕਾਂ 'ਚ ਵੀ। ਪੀਜ਼ੇ ਨਮਕ ਵੀ ਬਹੁਤ ਹੈ ਲੇਕਿਨ ਮੈਂ ਖਾ ਰਿਹਾ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ ਲਾਜ਼ਮੀ ਦਬਾਇਆ ਕਰੋ ਅਤੇ ਦੋਸਤਾਂ ਨੂੰ ਸ਼ੇਅਰ ਵੀ ਕਰਿਆ ਕਰੋ, ਨਾਲੇ ਸਾਨੂੰ ਇਜਾਜ਼ਤ ਦਿਓ। ਅੱਲਾ ਹਾਫਿਜ਼।